हेलो एवरीवन, वेलकम बैक टू अवर यूट्यूब चैनल गुरु जस ब्लॉग। आई होप तुसी सारे वधिया होवोगे। ते थैंक यू सो मच सब दा साडे किन्ने सब्सक्राइबर हो गए 2K सब्सक्राइबर ने जेड़े कंप्लीट हो चुके आ। ते जेड़ी इस तो पहला वाली वीडियो थी उन्होंने बहुत वधिया प्यार दित्ता, उहदे भी शायद बन के व्यू हो चुके आगे, है ना। थैंक यू सो मच सब दा। ते जिन्होंने साडे चैनल नूं सब्सक्राइब नहीं किया जल्दी जल्दी सब्सक्राइब कर लो, क्योंकि आपां तुहाडे लई इंटरेस्टिंग वीडियो लैके आंदे रहांगे। ते अज दा शुरू करदे आं घैंट जिहा ब्लॉग। ते तुहानूं थंबनेल देख के सब नूं पता ही लग गया होणा कि अज असीं अपनी कर रहे आं की गल कर रहे आं। मैनूं तां पता नहीं, तुहानूं पता। वैडिंग दी जिहड़ी एल्बम वा आपां उहदीआं पिक्स तुहाडे नाल शेयर कर रहे आं। चलो आ जाओ जी, कर रहे आं। ये की आ? पिछे पिछे तुसी एनिवर्सरी वाला ब्लॉग देखा होना, 2 साल हो गए साडी मैरिज नूं। And sometimes I cannot see myself when I am with you. I can only rest. Next page. Go to next. ये आ गई है माइलेज। बटन लॉन्ग टाइम नहीं है। हाँ, देखो पहला कितने पतले से तुसी। पतले ही हो रहे हो। सुखी हड्डी हूँ देखो। हूँ तो बहुत फर्क है। हाँ, काफी ज्यादा चेंज हो गया। पहला कलर भी नहीं करवाया सी, अपा हुण कलर भी करवा लिया। पहला सिंपल प्लास्टरी होया सीगा। ये साडे मम्मी डैडी ने देखी, ये साडे है डैडी, ये है मम्मी। चलो नेक्स्ट। कुछ मीठा हो जाए। ये है पाजी ते भाभी। मेरा बड़ा भाई ते भाभी अजीजा साडा दीदी नाल जीजू। ये भैन आ, ये जिहड़ा वड्डा भाई है मेरा ना, उस्ताद जी दे बेटे ने, जिन्हां दी बदौलत अज मैं सब कुछ आंगा। ते मम्मी, ये साडे गवान चो ने दोने, एक वड्डी अम्मा, ये वाली वड्डी अम्मा, छोटी अम्मा। ते आ इन्हां दे फ्रेंड्स, ये मेरे यार वैली जसपाल कमल मोटा, मामा ते मामी जी, ये भी साडे गवान दे ने। नेक्स्ट। ये लॉकडाउन च मैरिज हुई सी ना, तो ज्यादा कट नहीं किया। ये मेरे छोटे मासी मासड़, मासी ते मासड़, इधर मेरी बड़ी मासी ते मासी। अरविंद को तुसी सारे जाने जान दियो, क्योंकि ये ब्लॉग च आउंदा रहिंदा गा। आ मामा मामी जी दे मामे दे लड़का लड़की ने दोने। ते है साडी छोटी सिस्टर इन लॉ मेरी, गवान च ही आ रामन, ऑस्ट्रेलिया वाली। आ विस्की, मासी ते नाल अरमान, नानी जी मेरे अगे भी आउणगे फोटो च। ये मेरा स्कूल टाइम दा फ्रेंड विंदरी, हुण भी फ्रेंड ही आ, उहदा शुरू तों नाल आ। ਇਹ ਆ ਪਰਿਵਾਰ, ਆ ਮਾਸੀ ਨਾਨੀ ਮੰਮੀ ਮਾਸੀ ਮਾਮੀ। ਇਹ ਨਾਨੀ ਜੀ ਨਾਨੀ ਮੰਮੀ। ਨੈਕਸਟ। ਤੁਸੀਂ ਦੇਖ ਲਿਆ ਵੱਡੀ ਅੰਮਾ ਛੋਟੀ ਅੰਮਾ। ਸਾਰੇ ਜਸਪਾਲ ਹੁਣ ਮੋਟਾ ਹੋ ਗਿਆ, ਪਹਿਲਾਂ ਪਤਲਾ ਹੁੰਦਾ ਜੀ। ਆ ਦੇਖੋ ਤੁਹਾਨੂੰ ਇਹਨੇ ਕਿੱਦਾਂ ਐ ਪੋਜ ਤਾਂ ਮੁੰਡਿਆਂ ਦੇ ਵੱਖਰੀ। ਆ ਹੈ ਸਾਡੀ ਸੱਗੂ, ਇਹ ਬਹੁਤ ਸਰਾਰਤੀ ਆ, ਤਾਂ ਤੁਸੀਂ ਵੀਡੀਓ ਦੇਖ ਹੀ ਲਿਆ। ਆ ਆਨੀ, ਆਨੀ ਉਸਤਾਦ ਜੀ ਦਾ ਪੋਤਾ। ਇਹ ਮਾਰਨਿੰਗ ਟਾਈਮ ਮੈਰਿਜ ਦੀਆਂ। ਇਹ ਸਵੇਰੇ ਤੁਸੀਂ ਕਿੰਨੇ ਜਲਦੀ ਉੱਠ ਗਏ ਸੀ? 3 ਵਜੇ। 3 ਵਜੇ, ਕਿਉਂਕਿ ਹੁਸ਼ਿਆਰਪੁਰ ਸੰਗਰੂਰ ਤੋਂ ਕਾਫੀ ਦੂਰ ਪੈ ਜਾਂਦਾ, ਤਾਂ ਉਸ ਟਾਈਮ ਲੋਕਡਾਊਨ ਦਾ ਵੀ ਦਿਨ, ਇਸ ਕਰਕੇ ਸਾਨੂੰ ਇੱਦਾਂ ਸੀ 7 ਵਜੇ ਤੋਂ ਪਹਿਲਾਂ ਅਸੀਂ ਵਾਪਸ ਆ ਜਾਈਏ, ਪਰ ਫਿਰ ਵੀ ਲੋਕਡਾਊਨ ਲੱਗ ਗਿਆ ਸੀ ਅਤੇ ਲੁਧਿਆਣੇ ਦੇ ਵਿੱਚ ਰਾਤ ਜ਼ਿਆਦਾ ਸੀ, ਉੱਥੇ ਭੀੜ ਭੜਾਕੇ 'ਚ ਫਸ ਗਿਆ ਸੀ। ਤਕਰੀਬਨ 9 ਵਜੇ ਵਾਪਸੀ ਹੋਈ ਸਾਡੀ ਘਰ। ड्रेस चलो। ओके नेक्स्ट।
मेरे उस्ताद जी स्वीट मैम प्लीज सरवाला ये मासी जी की कुड़ी पहला फोटो चाहिए नहीं सी होना ही है बड़ी मासी की कुड़ी हाँ दीदी हमने सारे छोटी ये ना बुड़ी भी है एक मिनट दो दो भी जा कट मम्मी डैडी अगे है सुरमे वाली रस्म भाभी जी सवेरे 6 बजे असि तुर पे सी इतों पिंडो गुरुद्वारा साहब मत्था टेक के उस तो बाद 6 बजे तुर पे आनी की सोची जा रहे आनी सोचता मैनू नाल लेके जाणगे कि नहीं क्योंकि लॉकडाउन सी जसपाल ਇਹ ਗੁਰਦੁਆਰੇ ਮੱਥਾ ਟੇਕਣ ਜਾ ਰਿਹਾ ਘਰੋਂ ਚਲੋ ਹੁਣ ਅਸੀਂ ਗੁਰਦੁਆਰਾ ਸਾਹਿਬ ਆ ਗਏ ਹਾਂ ਇਹ ਗੁਰਦੁਆਰਾ ਸਾਹਿਬ ਸਾਡੇ ਪਿੰਡ ਦਾ ਮੰਮੀ ਡੈਡੀ ਸਰਾਈ ਤੇ ਫਾਈਨਲੀ ਪੁੱਜ ਗਏ ਹੁਸ਼ਿਆਰਪੁਰ ਹੋਟਲ ਸਹਿਰਾਜ ਜਦੋਂ ਵੀ ਆਪਾਂ ਹੁਸ਼ਿਆਰਪੁਰ ਜਾਂਦੇ ਤੇ ਅੱਗੋਂ ਦੀ ਜਾਈਦਾ ਚੇਤਾ ਆ ਜਾਂਦਾ ਵੀ ਇੱਥੇ ਬਰਾਤ ਆਈ ਸੀ ਹਾਂ ਦੇਖੋ ਇੰਨੇ ਸਾਰੇ ਕਿੰਨੇ ਜਾਣੇ ਸੀ ਅਸੀਂ ਗਿਣ ਸਕਦੇ ਸਾਰੇ ਆ ਹੀ ਜਾਣੇ ਬਰਾਤ 'ਚ ਗਏ ਕਿਉਂਕਿ ਲੋਕਡਾਊਨ ਸੀ ਜ਼ਿਆਦਾ ਇਸ ਕਰਕੇ ਜਾ ਨਹੀਂ ਸਕਦੇ ਸੀ ਆਂਟੀ ਜੀ ਛੋਟੀ ਮੰਮੀ ਇਹ ਹੈ ਉੱਧਰੋਂ ਸਾਡੀ ਫੈਮਿਲੀ 'ਚੋਂ ਇਹ ਹੈ ਮੇਰੇ ਚਾਚੀ ਜੀ ਇਹ ਵੀ ਚਾਚੀ ਜੀ ਇਹ ਮਾਮਾ ਜੀ ਦੀ ਬੇਟੀ ਮੰਮੀ ਮਾਮੀ ਨਾਨੀ ਆ ਸਾਰੇ ਉੱਧਰੋਂ ਉਹ ਪ੍ਰਭ ਤੇ ਰਮਨ ਰਹਿ ਗਏ ਉਹਨਾਂ ਤਾਂ ਸਾਰੇ ਜਾਣਦੇ ਆ ਰਮਨ ਰਮਨ ਤਾਂ ਤੁਸੀਂ ਜਾਣਦੀ ਹੋ ਨਾ ਪਹਿਲੀ ਵੀਡੀਓ 'ਚ ਦੇਖਿਆ ਹੋਣਾ ਰਮਨ ਰਮਨ ਪ੍ਰਭੂ ਇਹ ਰੀਵਨ ਦੀ ਰਸਮ ਨਾ 2 ਵਾਰੀ ਹੋਈ ਸੀ ਕਿਉਂਕਿ ਜਿਹੜੀ ਮੇਰੀ ਵੱਡੀ ਦੀਦੀ ਆ ਉਹ ਤਿਆਰ ਹੋਣ 'ਚ ਥੋੜਾ ਜਿਹਾ ਲੇਟ ਹੋ ਗਈ ਸੀ ਹਾਂ ਤੇ ਇਹਨਾਂ ਨੇ ਪਹਿਲੀ ਰੀਵਨ ਕੱਟਤਾ ਸੀ ਫਿਰ ਇਹਨਾਂ ਤੋਂ 2 ਵਾਰੀ ਰੀਵਨ ਕਟਾਇਆ ਉਹਦੀਆਂ ਫੋਟੋ ਵੀ ਅੱਗੇ ਆਉਣਗੀਆਂ ਹਾਂ ਸੈਕਿੰਡ ਟਾਈਮ ਰੀਵਨ ਦੀ ਵੀ ਪਿਕਸ ਹੋ ਗਿਆ ਚਲੋ ਜੀ ਇੱਥੇ ਕੀ ਕੋਲਡ ਡਰਿੰਕ ਪੀ ਰਹੇ ਹੋ ਕੋਲਡ ਡਰਿੰਕ ਸਟਾਰਟਿੰਗ ਓਕੇ ਫਿਰ ਇੱਥੇ ਮੈਨੀ ਹੋਈ ਸੀ ਚਲੋ ਚੱਕ ਲਏ ਸਾਰਿਆਂ ਨੇ ਗਲਾਸ ਆਪਣੇ ਆਪਣੇ ਸਾਥ ਦੇ ਤੇ ਸ਼ਗਨ ਪਾਉਗੇ ਨਾ ਹੁਣ ਸ਼ਗਨ ਦੀ ਪਿਕਸ ਪਹਿਲਾਂ ਅਰਦਾਸ ਅਰਦਾਸ ਹੋਈ ਸੀ ਅਰਦਾਸ ਹੋ ਰਹੀ ਹੈ ਬਾਬਾ ਜੀ ਦੀ ਦੈਨ ਮੇਰੇ ਨਾਨੀ ਤੇ ਮੈਨੀ ਹੋ ਰਹੀ ਹੁਣ ਹਾਂ ਚਾਚਾ ਜੀ ਇੱਥੇ ਪੈ ਰਿਹਾ ਸ਼ਗਨ ਜਿੰਦਰ ਮਾਮਾ ਜੀ ਹਾਂ ਮਾਮਾ ਜੀ ਸ਼ਗਨ ਪੈ ਗਿਆ ਇੱਥੇ ਲਾੜੀ ਦੀ ਐਂਟਰੀ ਹੋਣ ਵਾਲੀ ਹੈ ਹਾਂ ਇੱਧਰ ਆ ਗਈ ਸੀ ਮੈਂ ਤਾਂ ਬੱਕਰੀ ਹੁੰਦੀ ਤੇ ਮਾਮਾ ਜੀ ਮਾਮੀ ਇਹ ਦੋਨੇ ਮੇਰੇ ਬ੍ਰਦਰ ਇਹ ਸਾਡੇ ਆ ਚਾਚਾ ਜੀ ਚਾਚੀ ਤੇ ਮਾਮਾ ਜੀ ਤੇ ਇੱਥੇ ਲੱਗ ਰਿਹਾ ਸ਼ਗਨ ਇਹ ਸਾਰੀਆਂ ਸ਼ਗਨ ਦੀਆਂ ਪਿਕਸ ਆ ਇਹ ਹੈ ਨਾਨੀ ਜੀ ਮੇਰੇ ਇਹ ਮੇਰੀ ਦਾਦੀ ਇਹ ਮੇਰੀ ਦਾਦੀ ਆ ਇਹ ਨਾਨੀ ਜੀ ਤੇ ਚਾਚੀ ਇਹ ਸਾਡੀ ਆ ਫੈਮਿਲੀ ਦੀ ਪਿਕਸ ਆਹ ਦੀਦੀ ਨੇ ਬਹੁਤ ਲੇਟ ਆਈ ਸੀ ਇਸ ਕਰਕੇ ਇਹਨੇ ਦੀਦੀ ਨੇ ਦੁਬਾਰਾ ਰੀਵਨ ਕਟਾਇਆ ਆਹ ਦੋਨੇ ਮੇਰੇ ਚਾਚਾ ਜੀ ਦੀ ਬੇਟੀ ਆ ਆਹ ਮੰਮੀ ਆ ਚਾਚਾ ਚਾਚੀ ਦਾਦੀ ਤੇ ਮੇਰਾ ਬ੍ਰਦਰ ਆ ਚਾਚਾ ਜੀ ਦਾ ਮੁੰਡਾ ਚਲੋ ਹੁਣ ਆ ਗਏ ਗੁਰਦੁਆਰਾ ਸਾਹਿਬ ਗੁਰਦੁਆਰਾ ਮਿੱਠਾ ਕਿਹੜਾ ਸੀ ਗੁਰਦੁਆਰਾ ਸਾਹਿਬ ਮਿੱਠਾ ਟਮਾਣੀ ਸੀ ਨਾ ਹਾਂ ਤੇ ਹੁਣ ਆਨੰਦ ਕਾਰਜ ਦੀ ਰਸਮ ਸਟਾਰਟ ਐਂਟਰੀ ਹੋ ਗਈ ਸਾਡੀ ਇੱਥੇ ਕਲਗੀ ਉਤਾਰੇ ਇੱਥੇ ਇਹ ਹੈ ਪਹਿਲੀ ਲਾਮ ਦੂਜੀ ਲਾਮ ਤੀਜੀ ਤੇ ਚੌਥੀ ਇਹ ਸਟੂਡੀਓ ਨੇ ਬਹੁਤ ਵਧੀਆ ਕੀਤਾ ਇਹ ਚੀਜ਼ ਇਹ ਸਾਰੀ ਗੁਰਦੁਆਰੇ ਦੀਆਂ ਪਿਕਸ
ਇੱਥੇ ਫਿਰ ਸ਼ਗਨ ਪਾਉਂਦੇ ਹੁੰਦੇ। ਲਓ ਜੀ ਦੂਸਰੀ ਵਾਰੀ ਫਿਰ ਇਵੇਂ ਕਟਾਈ ਸ਼ੁਰੂ। ਇਹ ਮੇਰਾ ਬਲੈਂਡ ਵਾਲੀ ਸਾਲੀ ਜੀ, ਇਹ ਦੀਦੀ ਹੋ ਗਈ ਸੀ ਲੇਟ, ਇਸ ਕਰਕੇ ਦੀਦੀ ਨੇ ਦੂਜੀ ਵਾਰੀ ਕਟਾਇਆ ਰੀਬਨ। ਇਹ ਮੇਰੀ ਫਰੈਂਡ ਆ ਮਨਪ੍ਰੀਤ, ਇਹਨਾਂ ਨੇ ਦੁਬਾਰਾ ਕਟਵਾਇਆ ਰੀਬਨ, ਕਹਿੰਦੇ ਦੁਬਾਰਾ ਕਟਵਾਉਣ। ਹਾਂ ਹਾਂ, ਦੇਖੋ ਦੋ ਵਾਰੀ ਰੀਬਨ, ਤੁਸੀਂ ਭਾਗਾਂ ਵਾਲੇ ਹੋ, ਸਾਰਿਆਂ ਨੇ ਇੱਕ ਵਾਰੀ ਕੱਟ ਦੇ, ਤੁਹਾਨੂੰ ਦੋ ਵਾਰੀ ਰੀਬਨ ਕਟਾਇਆ। ਇੱਥੇ ਹੋ ਗਈ ਐਂਟਰੀ ਆਪਣੀ। ਸਾਰਾ ਕੁਛ ਇੰਨੀ ਜਲਦੀ ਫਾਈਨਲ ਹੋ ਗਿਆ ਸੀ 2 ਦਿਨਾਂ ਦੇ ਵਿੱਚ। ਇੱਕ ਦਿਨ ਪਹਿਲੀ ਕੋਈ ਡਰੈਸ ਦਾ ਨਹੀਂ ਸੀ, ਇੱਕ ਦਿਨ ਪਹਿਲੀ 2 ਦਿਨ ਦੇ ਵਿੱਚ ਵੀ ਸਾਰਾ। ਸ਼ਨੀਵਾਰ ਨੂੰ ਜਿੱਦਾਂ ਕਿ ਤਰੀਕ ਰੱਖੀ ਸੋਮਵਾਰ ਦਾ ਵਿਆਹ, ਤੇ ਉੱਪਰੋਂ ਲੋਕਡਾਊਨ ਦਾ ਟਾਈਮ ਸੀਗਾ, ਸ਼ਾਪਸ ਵੀ ਨਹੀਂ ਖੁੱਲਦੀਆਂ ਸੀ। ਮੈਂ ਕੋਟ ਪੈਂਟ ਸਾਲ ਜਿਹੜਾ ਸਮਾਇਆ ਦਾ ਬਹੁਤ ਔਖਾ ਸਮਾਇਆ ਲੋਕਡਾਊਨ ਦੇ ਵਿੱਚ। ਰਾਤ ਨੂੰ ਜਾ ਕੇ ਸ਼ਨੀਵਾਰ ਨੂੰ ਮੈਂ ਕੱਪੜਾ ਖਰੀਦ ਕੇ ਸੋਨਾ ਦੇ ਕੇ ਆਉਂਦਾ, ਬਰਾਤ ਵਾਲੇ ਦਿਨ ਸਵੇਰੇ ਲਿਆਂਦਾ ਕੋਟ ਪੈਂਟ ਫੜ ਕੇ। ਇਹ ਸਾਰੀਆਂ ਸ਼ਗਨ ਦੀਆਂ ਪਿਕਸ। ਇਹ ਡਾਂਸ ਕਰਦੇ ਹਾਂ, ਇਹ ਸਾਰੀ ਡਾਂਸ ਕਰਦੇ ਪਿਕਸ। ਉਂਗਲਾਂ ਹੀ ਖੜੀਆਂ ਕੀਤੀਆਂ ਬਸ, ਕਿਉਂਕਿ ਸੰਗ ਬਹੁਤ ਹੁੰਦੀ ਹੈ ਨਾ। ਉਂਗਲੀ ਖੜੀ ਕੀਤੀ ਇੱਥੇ, ਦੇਖੋ ਤੁਸੀਂ ਕਿੱਦਾਂ ਨੱਚਣ ਲੱਗੇ। ਨੱਚੀ ਆ ਉਦੋਂ ਸਿੰਪਲੀ, ਬ੍ਰਦਰ ਚਾਚਾ ਜੀ ਦਾ ਮੁੰਡਾ ਬੁਵੇਕ। ਇਹ ਘਰ ਦੀਆਂ ਸਾਰੀਆਂ ਪਿਕਸ ਆ ਫਿਰ ਘਰ। ਦੇਖੋ ਮੰਮੀ ਦਾ ਤਾਂ ਇੰਨਾ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ, ਮੰਮੀ ਦੀਆਂ ਅੱਖਾਂ ਵੀ ਨਹੀਂ ਖੁੱਲਦੀਆਂ ਸੀ, ਕਿਉਂਕਿ ਸਫ਼ਰ ਕਾਫੀ ਲੰਬਾ ਸੀ। 4 ਘੰਟੇ 3 ਸਾਢੇ 3 ਘੰਟੇ ਆਰਾਮ ਨਾਲ ਲੱਗ ਜਾਂਦੇ। ਹਾਂ, ਕਿਉਂਕਿ ਸਾਨੂੰ ਜ਼ਿਆਦਾ ਹੀ ਲੱਗ ਗਿਆ ਕੁਛ, ਲੁਧਿਆਣੇ ਟ੍ਰੈਫਿਕ ਜ਼ਿਆਦਾ ਹੋ ਗਈ, ਲੋਕਡਾਊਨ ਦਾ ਟਾਈਮ ਸੀ ਉਦੋਂ, ਤਕਰੀਬਨ 6 ਵਜੇ ਲੋਕਡਾਊਨ ਲੱਗ ਜਾਂਦਾ ਸੀ ਰਾਤ ਨੂੰ। ਇਹ ਸਾਰੀ ਕਰਦੇ ਘਰ ਦੀ ਪਿਕਸ ਨੇ ਵਾਪਸੀ ਦੇ। ਨਾਨੀ ਜੀ ਨੇ ਕਾਲਾ ਚਸ਼ਮਾ ਲਗਾ ਰੱਖਿਆ ਇਸ ਵਾਰ, ਤੈਨੂੰ ਕਾਲਾ ਚਸ਼ਮਾ, ਨਾਨੀ ਜੀ ਦੀ ਨਿਗਾਹ ਕਰਵਾਈ ਸੀ ਤਾਂ ਕਰਕੇ ਲੈਂਜ ਪਿਆ ਨਾ ਅੱਖਾਂ 'ਚ। ਆਹਲੀ ਪਿਕਸ ਮੈਨੂੰ ਬਹੁਤ ਆਹਲੀ ਜ਼ਿਆਦਾ ਸਮਝ ਆਉਂਦੀ। ਦੈਨ ਘਰ ਫਿਰ DJ ਲੱਗਾ ਹੋਇਆ ਸੀ ਹੁੰਦਿਆਂ ਨੂੰ, ਫਿਰ ਭੰਗੜਾ ਪਾਇਆ ਸਾਰਿਆਂ ਨੇ। ਸਾਰੇ ਫਰੈਂਡਸ ਬਿੰਦਰੀ ਕਮਲ ਤੇਜੀ ਤੇਜੀ ਆ ਚਰਨਾ ਹੈ ਨਹੀਂ ਚਰਨਾ ਫੌਜ ਜੀ ਦਾ, ਆਸ਼ਾ ਜਸਪਾਲ। ਇਹ ਸਾਡੀ ਹੈ ਫਸਟ ਪਿੱਕ, ਫਸਟ ਟਾਈਮ। ਇਹ ਮੇਰੇ ਫਰੈਂਡ ਨੇ ਆਸਟ੍ਰੇਲੀਆ ਵਾਲਾ ਜਗਪਾਲ ਜੱਗੀ, ਆਸਟ੍ਰੇਲੀਆ ਗਿਆ ਇਹ, ਕਿਉਂਕਿ ਹੈ ਨਹੀਂ ਸੀਗੇ ਫਿਰ ਮੇਰੇ ਕੋਲ ਪੁਰਾਣੀ ਫੋਟੋ 'ਚ, ਇਹਨਾਂ ਦੀ ਪਿੱਕ ਲਗਾਉਣੀ ਜ਼ਰੂਰੀ ਸੀ ਮੇਰੇ ਲਈ। ਇਹਨਾਂ ਦੇ ਫਰੈਂਡਸ ਜਿਹੜੇ ਜਿਹੜੇ ਮੈਰਿਜ 'ਚ ਨਹੀਂ ਆਏ ਸੀ, ਫਿਰ ਇਹਨਾਂ ਨੇ ਸਭ ਦੀ ਪਿਕਸ ਲਗਾਈ। ਇਹ ਪਰਵਿੰਦਰ ਕੈਨੇਡਾ, ਚਰਨਾ ਜਿਹਦਾ ਤੁਸੀਂ ਵੀਡੀਓ ਦੇਖੀ ਹੋਣੀ ਆ, ਬਰਥਡੇ ਮਨਾ ਸੀਗਾ ਚਰਨਾ ਫੌਜੀ, ਉੱਦਾਂ ਤਾਂ ਦੇਖੋ। ਇਹ ਜਸਪਾਲ, ਪ੍ਰਦੀਪ, ਇਹ ਲਵਲੀ ਕੈਨੇਡਾ, ਇਹ ਲਵਲੀ ਵੀ ਨਹੀਂ ਹੈਗਾ ਸੀ ਇਹ ਕੈਨੇਡਾ 'ਚ, ਰਿੰਕੂ ਲੈ ਵਾਲਾ ਜੀ। One should always be in love, that is the reason to never marry. ਹਾਂਜੀ, ਜਿੱਦਾਂ ਤੁਸੀਂ ਤੁਹਾਨੂੰ ਪਤਾ ਹੀ, ਆਪਾਂ ਅੱਜ ਆਪਣੀ ਮੈਰਿਜ ਦੀ ਜੋ ਐਲਬਮ ਸੀ ਉਹ ਸਾਰੀ ਤੁਹਾਡੇ ਸਾਹਮਣੇ ਸ਼ੇਅਰ ਕੀਤੀ ਹੈ ਨਾ।
हाँ जी जे वधिया लगे तो सब ने लाइक शेयर एंड कमेंट जरूर करना ते बाकी वीडियो दे वांगू इस वीडियो ने भी जरूर प्यार देना सब्सक्राइब जरूर कर दिया करो क्योंकि सब्सक्राइब करना साडा हौसला हौसला वादा गा पर मैं सुन सीधी गल दसदा मेरा इंग्लिश है हाथ तै टाइट जहा तो फिर मैं उधर घुमा दिना गल आपी सीधी बोल देना साडा हौसला जहा बनया रहूगा जिन्ना ही साडी वीडियो नू पसंद करोगे फिर सानू वधिया लगूगा मोटिवेशन मिलूगी कि आपा होर नवीं नवीं वीडियो लेके आईए क्योंकि टाइम दी भी बहुत ज्यादा शॉर्टेज होंगी जिन्ना भी सत होंगे फिर भी आपा कवर अप करने की कोशिश नवीं नवीं वीडियो लेके आते रहेंगे तद तक टेक केयर बाय।